ஜாப் போய் வெச்சு நான் எத்தனை மந்தே வந்து பேன போய் இதுக்கு நம்ம சேதா என்ன சேதா நான் காடி டேக்கு பிக்கா करके बापू पहला होना पैगे 5 दिन ही लाके है होना मरवा दी बापू मुंडे भैया ने मेरे मैंने बड़ा पता तू बापू पहला आ तू आए करी सवारे तेरे आ करी ज्यादातर चंगा ले दा बस घट वर नहीं आना काम ही चवारे रहने लग गया मैं मुतल्ले किथे आ जाऊं रोटी तो हम अच्छी खा लांगे ना लेट हो जाएंगे पुत्ता आपा सब्जी बनी पई है 5 मिनट लगनगे रोटी आड़ दनी है चल आके खा लांगे बना के रख दी भौली आप बार एक बजे आ जाएंगे सी चलो फिर ठीक है मैं बना के रख दूंगी ले एता चल गई मैं नहीं कर दिया चन्नी नु फोन कर दिया कितना टाइम हो गया एक दूजे नु देखया भी नहीं जे और नहीं बैठ के दुख सुख तक कर ही लवांगे हले तो 8 बजे ने 12 बजे कहंदे सी चल पूछ दिया हेलो किन्नी जन्नी बस ठीक हां ठीक केड़ा उन्होंने अकल नहीं मौत नहीं कि अनपढ़ जी ना फस गई चल छड़ सारी गल मैं कहती सी जे तू फ्री है मम्मी तो जीवन है दोनों जने 12 बजे तक कितने बाहर गए ने जे तू आ जा 2-3 घंटे आप गल कर लेंगे चल चंगा आ जा ठीक है जो पहला सी अपन दी जिंदगी हुण भुल जा तू इन्नी सौखी नहीं है पहला वाली जिंदगी भुलनी ठीक है मेरी गल सुन ला मेरा इत्थे दिल नहीं लगदा हैगा ते ना ही मैं तेरे बिना रह सकदी जे तां मैनूं लै जा इत्थों नहीं मैं कुछ खा के मर जूंगी यार तू ते तेरा नाम रखूंगी ए गल याद रखी यार तू तो कौणी ऐ गल्लां करी ने दे तेरे घर आया किन्ना सोहणा जमीन जायदाद है दो जीवन वाले कोई सही है यार गल सोने दी नहीं हैगी गल तां दिल मिले दी हुंदी आ ते हुण कीता वी की जावे कीता की जावे आपा भज के ब्याह करवा लैणे आ ला पागल हुई है यार भज के ब्याह करा लैणे यार मैनू नहीं लौट मैं भज के ब्याह करवाना पहले ही करा लूंगा तेन ना मेरे माँ बाप मनणगे ना तेरे चल चंगा माँ बाप भी नहीं मानते तू भी नहीं मानता तू जा हुण इत्थों ते मैं आपे कुछ खा के मर जूंगी सारा पर्चा ना तेरे नाम ते लिखूंगी भी यही वजह है जिहदी वजह नाल मरी आ यार तू कमलियां गल्लां करी जांदी यार तैनू लगदियां कमलियां बस मैं हुण करां वी की दस करना की आ तैनू इक स्कीम दस दी आ बस जिवें जिवें मैं कही जांदी ना ओवें ओवें करी जाई जे माड़ा जी भी कदम मेरे तो बाहर आया ना तो अपने आप हिसाब ला ली मेरी गल सुन ला इधर मुंह भर के नाले इन्हें तो मैं आप ही सामलूंगी तू साडे घर ना मेरी भूआ का मुंडा बन के आ जा
ਯਾਰ ਕਮਾਲ ਕਰੀ ਜਾਂਦੀ ਹੈ ਤੇ ਲੈ ਯਾਰ ਮੁੰਡਾ ਹੁਣ ਕਿ ਤੇਰਾ ਭਰਾ ਲੱਗੂਗਾ ਮੈਂ ਓਏ ਯਾਰ ਫਿਰ ਉਹੀ ਤਾਂ ਹੈ ਗਿਆ ਤੂੰ ਭਰਾ ਬਣ ਕੇ ਸਾਡੇ ਘਰੇ ਆ ਜਾ ਬਸ ਯਾਰ ਤੂੰ ਹੋਰ ਕੋਈ ਸਕੀਮ ਲਾ ਲੈ ਯਾਰ ਇਹ ਕੀ ਸਕੀਮ ਬਣੀ ਤੈਨੂੰ ਜਿੰਨਾ ਕਿਹਾ ਨਾ ਉਹ ਨਹੀਂ ਕਰ ਯਾਰ ਮੈਨੂੰ ਨਹੀਂ ਚੰਗਾ ਇਹ ਲੱਗ ਰਿਹਾ ਯਾਰ ਇਹ ਕੋਈ ਨਾ ਲੱਗਣ ਦੇ ਹੋਰ ਕੋਈ ਰਸਤਾ ਨਹੀਂ ਹੈ ਹੁਣ ਕਰਨਾ ਤੇ ਪਊਗਾ ਸਾ ਲੈ ਤੂੰ ਮੈਨੂੰ ਪਹਿਲਾਂ ਨਹੀਂ ਦੇਖਦਾ ਸੀ ਪਹਿਲਾਂ ਨਹੀਂ ਕਹਿੰਦੀ ਰਹੀ ਵਿਆਹ ਕਰਾ ਲੈ ਵਿਆਹ ਕਰਾ ਲੈ ਉਹ ਮੈਂ ਤਾਂ ਰਾਜੀ ਸੀ ਤੇਰੇ ਮਾਂ ਪਿਓ ਨਹੀਂ ਮੰਨੇ ਤੈਨੂੰ ਕਿੰਨੀ ਵਾਰੀ ਕਿਹਾ ਸੀ ਵੀ ਕੋਰਟ ਮੈਰਿਜ ਕਰਵਾ ਲੈ ਮਾਂ ਬਾਪ ਆਪੇ ਮੰਨ ਜਾਂਦੇ ਚੱਲ ਦੇਖੀ ਜਾ ਵੀਰ ਕਿਹੜਾ ਕੁਛ ਹੋਊ ਚੱਲ ਚੰਗਾ ਚਾਹ ਬਣਾ ਕੇ ਲਿਆ ਨਾ ਲਿਆ ਚਾਹ ਬਣਾ ਲਿਆ ਬੜਾ ਯਾਰ ਔਖਾ ਹੋ ਗਿਆ ਯਾਰ ਪਰ ਪਿਆਰ ਤੈਨੂੰ ਆ ਕਰਦਾ ਪਰ ਇਹਦਾ ਇਹ ਮਤਲਬ ਹੀ ਨਹੀਂ ਜਦੋਂ ਸੋਚਣ ਸ਼ਕਤੀ ਖਤਮ ਹੋ ਗਈ ਯਾਰ ਮੇਰੇ ਤੇ ਕੀ ਕਰਾਂ ਯਾਰ हाँ आना हम्म ट्रैक्टर खो गया कल आना यार मैं यार ओहो अरे तो मैं ओ मैं जाना ट्रैक्टर खो गया यार चाय बनी पी है ओ चाय फिर पीऊंगा मैं तो वो लारी स्कीम वाली मैं चंगा जानना मैं यार चंगा बाय कि मैं काल काल चाहे काल काल से चल गया चंगा बाय कोई दुख नहीं कोई सुख नहीं अपने रोने तो नहीं रोई जाएगा चाह तो पी जाता और इना तो फिर रसकी पियाऊंगी बहुत टाइम लग गया मन जा रहा भी तू पी पिएगा चक्के नहीं पीने और ना इधर आ गई हां मन जा चक्कर नहीं तू पी मची है ना चक्कर नहीं ते कौन आया से अपने कोई भी नहीं तू बाहर खुला पैसा डाके गई सी ओ था मैं कूड़ा जे सुटन गई सी अच्छा अच्छा चल चाय बना ला फिर ਇੰਨੇ ਨਾਲ ਥੱਕ ਗਏ ਆਪਾਂ ਤਾਂ ਉਹ ਮੋਟਰਸਾਈਕਲ ਤੇ ਔਖਾ ਹੋਰ ਕੀ ਹੋਗਾ ਦੂਰ ਦਾ ਸਫ਼ਰ ਹੈ ਚਲ ਮੈਂ ਕੱਪੜੇ ਬਦਲ ਲਵਾਂ ਚਲ ਬਸ ਪਾਣੀ ਪੂਣੀ ਨਹੀਂ ਪੀਣਾ ਨਾ ਪਾਣੀ ਤਾਂ ਬਸ ਤੇ ਮਾਸੀ ਕੀ ਕਹੀਆਂ ਨਹੀਂ ਸੀ ਕੋ ਸਮੂਹ ਸਰਜੀ ਕਰੀਆਂ ਨਹੀਂ ਤੇਰੇ ਉਹ ਤਾਂ ਬਸ ਤੈਨੂੰ ਪਤਾ ਹੀ ਆ ਉਹਦੇ ਹਾਲ ਦਾ ਤੇ ਖਾਈਆਂ ਕਾ ਤੋਂ ਭਰੀ ਬੈਠੀ ਸੀ ਰੋਈ ਜਾਂਦੀ ਹਾਂ ਤਾਂ ਵੀ ਗੇੜਾ ਵੀ ਨਹੀਂ ਮਾਰਦੇ ਹੈਗੇ ਅੱਛਾ ਮੈਂ ਕਿਹਾ ਕੋਈ ਨਾ ਹੁਣ ਆ ਗਏ ਫਿਰ ਕੀ ਗੱਲ ਹੈ ਕਿਹੜੀ ਕੱਲਾ ਫੋਨ ਤੇ ਨਹੀਂ ਸਾਰੀ ਦਾ ਹੁੰਦਾ ਤੁਸੀਂ ਆ ਵੀ ਜਾਇਆ ਕਰੋ ਚਲ ਚਲ ਚੰਗਾ ਮੈਂ ਕੱਪੜੇ ਬਦਲ ਚਲ ਠੀਕ ਦੁੱਧ ਪਾ ਗਿਆ ਨੀ ਮੰਮੀ ਚਾਚ ਮੜੇ ਹੋ ਰਿੱਜ ਜਾਣਦੇ ਚੱਲ ਕੋਈ ਮਾਸੀ ਕਿਵੇਂ ਆ ਮਾਸੀ ਦਾ ਤਾਂ ਬਸ ਆਇਆ ਸੀ ਜੇ ਹਾਲ ਆਇਆ ਸੋ ਵੀ ਮੰਨ ਗਿਆ ਭਰੀ ਬੈਠੀ ਸੀ ਕਿ ਜੀ ਆ ਨਹੀਂ ਸੀ ਕਿ ਮੇਰਾ ਲੱਗਦਾ ਤਾਂ ਇਹ ਫੋਨ ਕੀਤਾ ਸੀ ਜਦ ਗਈ ਸੀਗੇ ਚਲ ਹੁਣ ਜਾ ਉਹ ਦਿਨ ਇੱਥੇ ਦੇ ਆਉਂਦੀ ਆਪਣੇ ਕੋਲ ਆ ਜਾਂਦੀ ਦੋ ਇੱਥੇ ਵੀ ਨਹੀਂ ਜੀ ਨਹੀਂ ਲੱਗਦੀ ਘਰਦਾਰ ਨਹੀਂ ਸਰਦਾ ਹੈਗਾ ਕੀ ਕਰਿਆ ਜਾਵੇ ਘਰ ਛੱਡਿਆ ਬੁੜੀਆਂ ਦਾ ਕਿੱਥੇ ਬਣਦਾਗਾ ਹੁਣ ਮੈਂ ਕਿੰਨਾ ਕੁ ਚਿਰ ਰਹਿ ਉਹ ਲੈ ਤੂੰ ਹੈਗੀ ਆ ਘਰੇ ਬਾਬਾ ਬਿਮਾਰ ਆ ਕਿ ਕਿਵੇਂ ਬਿਮਾਰ ਤਾਂ ਬਸ ਆਹੀ ਹੱਡ ਗੋਡੇ ਟੁੱਟਦੇ ਰਹਿੰਦੇ ਆ ਲੱਤਾਂ ਦੀ ਬਸ ਪ੍ਰੋਬਲਮ ਹੋ ਗਈ ਕਮਜ਼ੋਰੀ ਹੋ ਗਈ ਬਾਬਾ ਹੋ ਰਹੀ ਹੁਣ ਹੋਰ ਚਲ ਹੋ ਜੂਗੀ ਦਵਾਈ ਆਈ ਜਾਂਦੀ ਹੈਗੀ ਬਾਕੀ ਉਮਰ ਦੇ ਹਿਸਾਬ ਨਾਲ ਤਾਂ ਇੰਨਾ ਕੁ ਹੁੰਦਾ ਹੀ ਹੈਗਾ ਸਹੀ ਗੱਲ ਹੈ ਚਲ ਕਹਿੰਦੇ ਕੋਈ ਨਾ ਤੂੰ 2-4 ਦਿਨ ਇੱਥੇ ਆ ਜੀ ਪਾਸਾ ਥੱਲੇ ਜਾ ਕਹਿ ਕੇ ਤਾਂ ਆਈਆਂ ਜੇ ਆਊਗੀ ਘਰੋਂ ਤਾਂ ਹਲਦੀ ਨਹੀਂ ਹੈਗੀ ਆਉਂਦੀ ਨਹੀਂ ਤਾਂ ਕਹਿੰਦੇ ਨੂੰ ਆਹੀ ਕੰਮ ਜਿੱਦਣ ਦੀ ਮੈਂ ਥੋੜਾ ਕਦੇ ਆਈ ਆ ਕੇ ਤਾਂ ਰਾਜੀ ਨਹੀਂ ਹੈਗੀ ਇਹਨੇ ਵੀ ਬਥੇਰਾ ਜ਼ੋਰ ਲਾਇਆ ਜੀਵਨ ਨੇ ਵੀ ਚੱਲ ਮਾਸੀ ਉੱਥੇ ਚੱਲ ਕਹੀ ਨਾ ਨਾ ਮੇਰੇ ਤਾਂ ਸਰਦਾ ਨਹੀਂ ਹੈਗਾ ਤੁਸੀਂ ਆ ਕੇ ਬਸ ਠੀਕ ਹੈ ਫਿਰ ਲੰਦੀ ਮਾਣਾ ਮੋਟਾ ਗੇੜਾ ਗੋੜਾ ਲਾ ਲੈਂਦੇ ਕਿ ਨਾ ਨਾ ਇਹ ਤਾਂ ਤੁਰੀ ਫਿਰਦੀ ਹੈ ਪਰ ਦਰਦ ਹੁੰਦਾ ਨਾ ਗੋਡਿਆਂ 'ਚ ਅੱਛਾ ਫਿਰ ਚਲ ਜਵਾਬ ਵੀ ਇਹ ਜੀ ਹੋਰ ਕੀ ਕੰਮ ਕਰਿਆ ਫਿਰ ਤੂੰ ਅੱਜ ਕੁਛ ਨਹੀਂ ਬਸ ਮੰਮੀ ਕੰਮ ਤਾਂ ਹੀ ਕਰਦੇ ਕੋਈ ਆਇਆ ਜਾਂ ਤਾਂ ਨਹੀਂ ਮਗਰੋਂ ਨਾ ਨਾ ਕੋਈ ਨਹੀਂ ਆਇਆ ਹੈਗਾ ਅੱਛਾ ਕੁੱਤੇ ਫਰੀ ਜਾਂਦੇ ਸੀ ਬਾਹਰ ਦੇ ਚਲੋ ਤਾਂ ਆਏ ਉਹ ਗਲੀ ਦੇ ਫਿਰਦੇ ਰਹਿੰਦੇ ਆ ਕੋਈ ਗੱਲ ਨਹੀਂ ਚਲ ਚਾਹ ਬਣ ਗਈ ਤਾਂ ਲੈ ਜਾਈਂ ਫਿਰ ਕੋਈ ਨਾ ਮੰਮੀ ਹਾਂ ਠੀਕ ਆਲਾ ਚਾਹ ਪੀ ਲੋ ਚਾਹ ਪੀ ਲੋ ਨਾ ਯਾਰ ਚਾਹ ਨਹੀਂ ਬਣਦੀ ਤੂੰ ਪੀ ਲੈ ਕਿਆ ਅੱਛਾ ਸਰੀਰ ਤੇ ਸੈੱਟ ਨਹੀਂ ਹੈ ਤੇ ਆ ਜਾ ਮਨੇ ਪੈ ਲੈ ਅਜੇ ਤਾਂ ਨਹੀਂ ਨਹੀਂ ਜਾ ਕੇ ਦਿੰਦੇ ਸੀ ਨਹੀਂ ਅੱਜ ਤੱਕ ਬਸ ਪੜੀ ਚਲ ਚੰਗਾ ਫਿਰ ਮੈਂ ਪੀ ਲੂੰਗੀ ਖਰਾਬ ਤਾਂ ਨਹੀਂ ਕਰਨੀ ਹਾਂ ਤੇ ਮੈਂ ਕਹਿੰਦੀ ਸੀ ਮੇਰੀ ਨਾ ਇੱਕ ਭੂਆ ਦਾ ਮੁੰਡਾ ਹੈ ਅੱਛਾ ਉਹ ਆਊਗਾ ਉਹਨੇ ਬਾਹਰ ਹੋਣਾ ਬਾਹਰਲੇ ਦੇਸ਼ ਚ ਗਿਆ ਹੋਇਆ ਹੈ ਅੱਛਾ ਕਿਹੜੇ ਪਿੰਡ ਦਾ ਪਿੰਡ ਤੋਂ ਆ ਇੱਥੇ ਹੀ ਅਕਲੀ ਤੋਂ ਅੱਛਾ ਅਕਲੀ ਵਾਲੀ ਹਾਂ ਹਾਂ ਅਕਲੀ ਵਾਲੀ ਭੂਆ
मेरी भूआ तुस तो जानते नहीं, छोटा जा सी जदों बेचारी मुक गई सी ओह, ते फुफड़ भी ओहदे गम च नाल ही मुक गया। बड़ा औखा पाले सारिया ने रल मिल, बारले देश च रहिंदा, दुबई च गया वे। बेचारा मन जा भर तू मन ना भर तू इथे आज खर्चा वाला हो जी थोड़ा, बेचारा सोचदा वाला चंगा बहुत अड्डे तू लै जो मेनू, कहना मैं एक बार बस मैं पिंड का ना दस जो मैं थोड़े बस स्टैंड ते आ जाऊंगा। ना ना एडी दूर कानू जाना हूं, टाइम कितने अपने को जीरिया तला चल जो फिर मेन जवाब ना दे। देखी नी बाली चंगी सी मेरी भूआ। अच्छा, बस सुती पई रह गई और ओदे गम च न्याणा सी मुंडा, फुफड़ तो कले तो हूं किथे समझदा सी, ते ओदे गम च चल गया घर सुनना होया। सही गल। चल मिनट च मन गया, आ स्कीम तो कम आ गई, इन्हें 10-15 दिन लाऊगा फिर देखी जाऊगी और की बनू। चाह पी तू मुंह धो के आ गई। चकदा नी घंटा घंटा पता नी केड़े कम्मा च हथ रहा। हैलो, हां जी किवें हो? मैं ना कहंदी सी जिहड़ी आपां स्कीम लाई सी ना ओह फार चढ़ गई। लै यार तैनू कोई खुशी नहीं हैगी? बोलदा भी नहीं। ओह खुशी हैगी आ। चल चंगा ऐ कर, मैं ना ऐ कहता इन्हां नूं वी ओह कल नूं आऊगा, वी ओहदी फ्लाइट आ हना, ते तू ना फोन करदी साडे इत्थे आ जी बस स्टैंड ते। केहड़ियां फ्लाइटां कित्थों लै के आऊ तैनू? इह तां कहंदा सी मैं बठिंडे लिआऊंगा। ओह ठीक आ, आहो टाइम नाल तैयार हो के आ जी साहब जी नाल। वी किन्ने कु बजे सैट रहूगा? चंगा ध्यान रखी, हूं तैयार हो जा, अपनी तैयारी कर ला, सारे कपड़े कुपड़े पा ला, सोने सोने चक ली, कि जलूस जहा चक लिया। आहो लगी भी आहो बाहरों आया हो, एक दो शर्ट मुल लिया ही होर। चंगा ओके चल, इहदे नाल भी होगी गल। ओहो मम्मी मैं किन्नी बारी किया है देखी नी बेचारी, छोटा जा जो ओहदे मां पे मुक गए सी, ब्याह च भी बस बाहर गया हो, तो ब्याह च भी नहीं आया है, ते बाहरों आऊंगा दुबई गया हो कल नू आऊगा। अच्छा, हां जी जीवन नू तो मैं दसता वी ले आऊगा, थानू की त्रास तां नहीं? ले दस, तेरी भूआ दा मुंडा होवे मैनू कहदा त्रास, भैन भाई आउंदे हुंदे कुड़ियां कोल? नहीं मम्मी फिर भूआ फुफड़ है नहीं गे ना, ओह 10-15 दिन रहण वास्ते। हाय हाय ओह मान नाल ही आउंदागा। चंगी गल, मैं तां आप ऐ कहनी हां कि चंगा तू दसता घरे कोई चीज मुक्की पई आ खाण पीण वाली मंगा ला जीवन तों। चल कोई ना मम्मी, खाण पीण नू की आ, बाहरले तां रोटी रोटी नू दसदे हुंदे ने वी इधरली रोटी। चल जा ना, वधिया सेवा करी, मैं तां तैनूं ऐ कहनी आ किसे गल दी ना तोड़ ना रखी। कोई ना हां फिर वी मां प्यो दा बाहर हैगा, तू आप जाणी आ।
ਆਖੀ ਦਾ ਆ ਗਿਆ ਫੋਨ। ਹੈਲੋ, ਹਾਂ ਹਾਂ ਆਉਣਾ, ਖੇਤ ਹੀ ਆਉਣਾ। ਅੱਛਾ, ਪਾਣੀ ਟੁੱਟ ਗਿਆ। ਉਹ ਯਾਰ, ਉਹ ਬਈ ਐ ਛੱਡ ਦਿੰਦੇ ਯਾਰ, ਮੁੜ ਕੇ ਪਤਾ ਨੀ ਕਰਦੇ। ਚੱਲ ਮੈਂ ਆਉਣਾ, ਕੋਈ ਗੱਲ ਨੀ, ਹੁਣ ਤੋਂ ਸੁੱਤੇ ਉੱਠਦੀ ਖਬਰਾਂ ਸੁਣਾ ਦਿੰਦੇ ਹਾਂ ਹੋਰ ਹੀ। ਚੰਗਾ, ਉਹ ਕਰਨਾ ਤਾਂ ਕੱਦੂ ਆ, ਪਰ ਐ ਮੈਨੂੰ ਐਸੀ ਸਾਗਾ ਸੁੱਗਾ ਮਾਰ ਦਿੰਦੇ ਪਹਿਲਾਂ, ਕਰਾਹ ਲਵਾ ਦਿੰਦੇ। ਚੱਲ ਚੰਗਾ, ਠੀਕ ਪਾਣੀ ਛੱਡਤਾ ਗਏ ਨੇ। ਸੁੱਖ ਨਾਲ ਕੱਲ ਬਣਿਆ ਸੀ, ਉਹ ਤਾਂ ਬ੍ਰੈਡ ਬਰੁੱਡ ਜੇ ਖਾਈ ਗਏ ਤਾਂ ਕਰਕੇ ਹੋ ਗਿਆ। ਅੱਛਾ, ਪੂਰਾ ਨਾ ਹੁੰਦਾ ਤੇਰਾ? ਅੱਛਾ, ਅੱਜ ਆਊਗਾ? ਹਾਂ, ਸਵਾ ਨੌ ਵਜੇ। ਸਵਾ ਨੌ ਵਜੇ ਕਾਲੇ ਨੂੰ ਭੇਜ ਦਿੰਦਾ ਮੈਂ ਤਾਂ, ਕਹਿਣਾ ਲੈ ਪਹਿਲੀ ਵਾਰੀ ਅਗਲੇ ਨੇ ਆਉਣਾ ਤੇ ਤੂੰ ਲੋਕਾਂ ਨੂੰ ਭੇਜੀ ਚੱਲ। ਅੱਛਾ, ਮੈਂ ਕਰਾ ਜਾ ਲਵਾਉਣਾ ਸੀ, ਦੂਜੇ ਦਾ ਕੰਮ ਦੂਜੇ ਹੀ ਹੁੰਦਾ, ਨਾਲੇ ਖਵਾ ਪਿਆ ਨਹੀਂ। ਖਵਾਉਣ ਪਿਆਉਣ ਦਾ ਮੈਂ ਇੱਥੇ ਹੀ ਲਿਆ ਦੂੰ, ਕੋਈ ਗੱਲ ਨਹੀਂ, ਕੀ ਦੋ ਠੰਡੇ ਦੀ ਬੋਤਲ ਪੀ ਲੂ ਵੱਧ ਤੋਂ ਵੱਧ। ਬਰੇ ਤੁਸੀਂ ਕੀ ਕਰਨਾ ਹੈ, ਆਪ ਲੈ ਜਾ ਕੇ। ਚੱਲ ਮੈਂ ਆਪ ਲਿਆਉਂ ਫਿਰ, ਤੂੰ ਐ ਖੜੇ ਕਾ ਤੂੰ ਬੰਨੀ, ਕੋਈ ਗੱਲ ਨਹੀਂ, ਤੇਰੇ ਘਰੇ ਤੇਰਾ ਵੀਰਾ ਬਹੁਤ ਜੂ, ਬਸ ਹੋਰ ਦੱਸ ਕੀ ਚਾਹੀਦਾ ਨਾ? ਹੋਰ ਤਾਂ ਕੁਛ ਨਹੀਂ ਚਾਹੀਦਾ, ਬਸ ਇੰਨਾ ਹੀ ਬਹੁਤ ਆ। ਮਾਂ ਪਿਓ ਬਾਹਰ ਹੈ, ਕੀ ਸੋਚੂਗਾ? ਉਹ ਕੋਈ ਨਹੀਂ, ਟੈਨਸ਼ਨ ਨਾ ਲੈ, ਐਂ ਤਾਂ ਚੱਲ ਦੇ ਦਿੰਦਾਗਾ। ਤੇ ਹੋਰ ਸੁਣਾ, ਕੁਛ ਚਾਹੀਦਾ ਤੈਨੂੰ? ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਇੱਥੇ ਤਾਂ ਰਹਿਣੀ ਐ, ਸੁਣਾਉਣ ਨੂੰ ਦੱਸ। ਘਰੇ ਲਿਆਵਾਂ ਬਸ ਖਾਣ ਪੀਣ ਨੂੰ? ਨਹੀਂ ਨਹੀਂ, ਕੇਲੇ ਗੁੱਲੇ ਸੇਬ ਸੂ ਲਿਆਉਣਾ, ਦੇਖ ਲਈ ਜੇ ਲਿਆਉਣਾ। ਤੇ ਇਹ ਆਲਾ ਖੋਲਾ, ਇਹਨਾਂ ਦੇ ਘਰ ਤਾਂ ਕੇਲੇ ਸੇਬ ਵੀ ਨਹੀਂ ਹੈ ਖਾਣ ਵਾਸਤੇ, ਤੇ ਅਗਲਾ ਆਪ ਨਹੀਂ ਲਿਆਊਗਾ? ਹੁਣ ਜੋ ਪਿੰਡ ਲੈਡੀ ਦੀ ਪਹੁੰਚ ਗਿਆ ਗਾ, ਆ ਜੀ ਦੱਸ, ਸਵਾ ਅੱਠ ਹੋ ਗਏ, ਸਵਾ ਨੌ ਸਾਢੇ ਨੌ ਕਹਿੰਦੀ ਸੀਗੀ। ਚੱਲ ਕੋਈ ਨੀ, ਚਾਹ ਪੀ ਮਣਾ ਫਿਰ ਚੱਲ। ਓਹੋ, ਲੈ ਰੱਬ ਤਾਂ ਮੀਂਹ ਪਾਈ ਜਾਂਦਾ ਗਾ। ਓਹੋ, ਪਤਾ ਨੀ ਕਿੱਥੇ ਬੜੇ ਬੈਠੇ ਸਾਰੇ ਜਾਣੇ ਅੰਦਰ। ਓਹੋ, ਨਹੀਂ ਕਿੱਥੇ ਵੜ ਵੜ ਕੇ ਬਹਿ ਜਾਂਦੇ ਆ। ਓ ਸੁਖਪਾਲ, ਆ ਗਈ ਆ ਗਈ, ਸਤਿ ਸ੍ਰੀ ਅਕਾਲ। ਹਾਂ ਹਾਂ ਹਾਂ, ਸਤਿ ਸ੍ਰੀ ਅਕਾਲ, ਬੜੀ ਸਤਿ ਸ੍ਰੀ ਅਕਾਲ ਬਾਪੂ ਜੀ, ਸਤਿ ਸ੍ਰੀ ਅਕਾਲ। ਆਲੋ ਪਾਣੀ ਪੀ ਲਓ, ਅੱਜ ਪੁੱਤ ਪਾਣੀ ਤਾਂ। ਮੈਂ ਹੋਰ ਦੱਸੋ, ਠੀਕ ਠਾਕ ਆ ਗਏ? ਠੀਕ ਆ, ਵਧੀਆ ਬਾਪੂ ਜੀ, ਖੈਰ ਸੁੱਖ ਵੀ ਆ। ਤੁਸੀਂ ਤਾਂ 15 ਦਿਨਾਂ ਬਾਅਦ ਆਉਣਾ ਸੀ, ਤੁਸੀਂ 5 ਦਿਨਾਂ ਬਾਅਦ ਹੀ ਆ ਗਏ। ਉਹ ਪੁੱਤ, ਆਉਣਾ ਤਾਂ 15 ਦਿਨਾਂ ਬਾਅਦ ਸੀ, ਪਰ ਜਿੱਥੇ ਇਹ ਜਾਣਾ ਸੀ ਉੱਥੇ ਜਾਇਆ ਨਹੀਂ ਗਿਆ, ਔਰ ਅੱਜ ਪਹਾੜੀ ਡੀਪੀ ਨਾਗਾ ਬੰਦ ਹੋ ਗਿਆ, ਕਹਿੰਦੇ ਮਹੀਨਾ ਨੀ ਖੁੱਲਦਾ, ਉੱਥੇ ਫਿਰ ਕਿੱਥੇ ਖੜਦੇ? ਫਿਰ ਤਾਂ ਹੀ ਜਾਣੇ ਸਾਰੇ ਜਾਣੇ ਵਾਪਸੀ ਆ ਗਏ, ਜਿਹੜੇ ਗਾਹ ਨਾਂਗੇ ਨਾਂਗੇ, ਜਿਹੜੇ ਇੱਧਰ ਹੀ ਸਾਰੇ ਵਾਪਸ ਕਰਨੇ ਪਏ। ਅੱਛਾ, ਹਾਂ ਚਲੋ, ਇੰਨਾ ਵੀ ਸ਼ੁਕਰ ਹੈ ਵੀ ਤੁਹਾਡੇ ਹੁੰਦੇ ਸੁੰਦੇ ਤਾਂ ਨਾ ਕੋਈ ਨੁਕਸਾਨ ਹੋਇਆ, ਪਹਿਲਾਂ ਘਰ ਮੁੜਿਆ ਪਹਾੜੀ ਡਿੱਗਣ ਤੋਂ? ਕੋਈ ਵੀ ਨਹੀਂ ਆਇਆ ਉੱਥੇ, ਸਾਰੀਆਂ ਗੱਡਾਂ ਗਾਹਾਂ ਸੀ, ਪਿਛਲੇ ਪਿਛਲੇ ਜੀ ਬਚਾਲੜ ਖਾਂ ਖਾਲੀ ਸੀ, ਤੇਰੇ ਡਿੱਗੀ ਆ, ਤੇ ਪਰਮਾਤਮਾ ਨੇ ਕੱਖ ਰੱਖਤੇ। ਚਲੋ ਵਧੀਆ, ਜੇ ਕੋਈ ਥੱਲੇ ਆ ਇਧਰ ਪਤਾ ਨਹੀਂ ਲੱਗਦਾ, ਗੱਡੀਆਂ ਗੁੱਡੀਆਂ ਇਧਰ ਨੂੰ ਜਾਂਦੀਆਂ। ਚਲੋ ਉਹ ਵੀ ਗੱਲ, ਧਰਮ ਦੀ ਥਾਂ ਗਿਆ ਸੀਗਾ ਤਾਂ ਚੰਗਾ ਹੋਇਆ ਸਾਰਾ ਕੁਛ। ਚਲੋ ਤੁਸੀਂ ਦੱਸੋ, ਘਰੇ ਸਾਰੀ ਸੁੱਖ ਸ਼ਾਂਤੀ ਆ? ਬਸ ਠੀਕ ਆ, ਵਧੀਆ। ਚਲੋ ਭਾਈ, ਚੰਗੀ ਗੱਲ ਆ। ਉਹ ਦੱਸ ਪੁੱਤ, ਤੂੰ ਠੀਕ ਰਹਿੰਦੀ ਆ? ਹਾਂਜੀ ਹਾਂਜੀ, ਚਲੋ ਭਾਈ ਚੰਗੀ ਗੱਲ। ਮੈਂ ਚਾਹ ਬਣਾ ਕੇ ਲਿਆਉਣੀ ਆ। ਚਲ ਬਣਾ ਲਓ ਪੁੱਤ, ਕੋਈ ਗੱਲ ਨਹੀਂ। ਹਾਂ ਹਾਂ, ਤੂੰ ਦੱਸ ਭਗਵਾਨ ਨੇ ਠੀਕ ਹੈ? ਮੈਂ ਤਾਂ ਵਧੀਆ, ਠੀਕ ਆ ਬਸ। ਚਲੋ ਚੰਗੀ ਗੱਲ ਆ। ਉਹੀ ਗੱਲ, ਕਵਿਤਾ ਮਹਿਸੂਸ ਹੁੰਦੀ ਆ ਘਰੋਂ ਬੰਦਾ ਲੱਗ ਜੇ ਕੇ ਨਾ। ਉਹ ਹੁੰਦਾ ਤਾਂ ਹੈਗਾ ਹੀ ਆ, ਹੋਵੇ ਤਾਂ ਕਿਵੇਂ ਨਾ। ਹੁਣ ਆਪ ਨੂੰ ਭਾਵੇਂ ਬਗ ਜਾਂਦੇ ਬਾਅਦ, ਆਪ ਦੀ ਚਿੰਤਾ ਤਾਂ ਰਹਿੰਦੀ ਘਰ ਦੀ, ਇਹ ਤਾਂ ਕਿਹੜੀ ਗੱਲ ਵੀ ਨਾ ਹੋਵੇ। ਭਾਈ ਮੈਂ ਤੈਨੂੰ ਕਿਹਾ ਸੀ ਤੂੰ ਨਾਲ ਹੀ ਚੱਲ ਵੜ, ਤੂੰ ਕਿਹੜਾ ਮੰਨਦੀ ਆ, ਅੱਗੇ ਘਰੇ ਨੀ ਸਰਦਾ। ਤੈਨੂੰ ਪਤਾ ਤਾਂ ਹੈਗਾ ਕਿੰਨਾ ਕੁ ਟੱਬਰ ਹੈ, ਪਿੱਛੋਂ ਸਰਦਾ ਦੀ ਵਾਸਤਾ ਨਹੀਂ ਹੈਗਾ। ਉਹ ਚੱਲ, ਉਹ ਕਹਿੰਦੇ ਹੁੰਦੇ ਆ ਕਿ 60 ਸਾਲਾਂ ਤੱਕ ਮਹਾਰਾਜ ਉੱਥੇ ਡੀਕਦਾ ਗਾ, ਕਿਰਾਂ ਜਾਏਗੀ ਤਾਂ ਚੰਗੀ ਰਹਿੰਦੀ ਆ, ਉਹ ਬਾਅਦ ਚ ਤੈਨੂੰ ਕੀ ਪਤਾ। ਅੱਜ ਕੱਲ੍ਹ ਕੋਈ ਤਬਾਰੀ ਨੀ, 60 ਸਾਲਾਂ ਦਾ ਬੰਦਾ ਹੋਊਗਾ ਕਿ ਨਾ ਹੋਊਗਾ, ਮੈਨੂੰ ਤਾਂ ਕੋਈ ਚੰਗਾ ਲੱਗਦਾ ਨੀ, ਅੱਜ ਕੱਲ੍ਹ ਕੋਈ ਭਰੋਸਾ ਨੀ ਇੱਥੇ। ਕੁਛ ਨੀ ਹੁੰਦਾ, ਆਪ ਜਾਇਆ ਤੂੰ ਜਾਇਆ ਸਾਰਾ ਕੁਛ ਵਿੱਚ ਆ ਗਿਆ, ਵੱਡਾ ਬੰਦਾ ਘਰ ਚ ਜਾਇਆ ਵੀ ਨਾ, ਚੰਗੀ ਗੱਲ ਹੈ। ਉਹ ਤਾਂ ਤੇਰੀ ਗੱਲ ਠੀਕ ਆ, ਚੱਲ ਐਂ ਤਾਂ ਚੱਲਦੇ ਰਹਿੰਦਾਗਾ। ਚੱਲ ਰੱਬ ਫੇਰ ਖੈਰ ਸੁੱਖ ਨਾਲ ਦਿਨ ਲਿਆਵੇ, ਆ ਮੀਂਹ ਮੂੰਹ ਜਿਹਾ ਹਟ ਜਾਣਗੇ ਫਿਰ ਜਾ ਆਵਾਂਗੇ। ਚੱਲ ਉਹ ਤਾਂ ਠੀਕ ਹੈ, ਮੈਂ ਤੈਨੂੰ ਐਂ ਕਹਿੰਦਾ ਸੀ ਚੱਲ ਚਾਹ ਪੀ ਕੇ ਫਿਰ ਮੈਂ ਖੇਤੀ ਗੇੜਾ ਮਾਰਿਆ ਵਾਂ। ਐਂ ਕਰ ਲਈ, ਹੋਰ ਮੈਂ ਕਿਹੜਾ ਜਾ ਆਵਾਂ, ਜੇ ਕਦਾ ਮੀਂਹ ਜਾ ਪਈ ਜਾਂਦਾ ਨਾ ਦੇਖ ਆਊਂਗਾ, ਬਟਰ ਵਾਲਾ ਟੁੱਟ ਜਾਂਦਾਗਾ।
चलो चंगा देख की करती है चल तू चल घरे सुख शांति वधिया चंगी गल है बाहर दी गल हुंदी है नहीं घर दी गल हुंदी नहीं कुछ नहीं खाना पीना मैं लैके खाना पीना क्यों नहीं मैं चाय लेनी है भाई ने सेवा ही बहुत मेरी कीती होटल च समोसे ठंडा मगर रजा पे हम कुछ खोज नहीं खान जी करता चल आए करो तुम मारो गल्ला ते ना चाह पानी पिया ते मैं ना मी आई जंदा हुन झोना लाई दी कद्दू खारी दी चंगा ते मैं चल हां चलो ठीक है नाले बापू भी गए ही होए खेत अच्छा बापू आ गया हां जी बापू आ गया बापू कदों दा है ओ बापू हुनी तो अगे अगे आए सीगे कहंदे पहाड़ी डिग पी कोई अच्छा कहंदे जेड़े अगे नांगे नांगे जेड़े पीछे रह गए ते रह ही गए ओहो पर उन्होंने अगे जान नहीं दित्ता फिर ਹੋਰ ਸਾਨੂੰ ਤਾਂ ਐਸੀ ਕਿਤੇ ਚੱਲ 15 ਦਿਨ ਲਾ ਕੇ ਮੈਨੂੰ ਵੀ ਐਂ ਸੀ ਚੱਲ ਫਿਰ ਤਾਂ ਜਾਣਾਗਾ ਉਹਨੇ ਤਾਂ ਬਾਪੂ ਨੂੰ ਤਾਂ ਉੱਥੇ ਕੀ ਕਰਨਾਗਾ ਥੱਕਿਆ ਹੋਊਗਾ ਦਮ ਲੈ ਲੂਗਾ ਮੈਂ ਭੇਜ ਦਿੰਦਾ ਉਹਨੂੰ ਘਰੇ ਉਸ ਤਾਂ ਕਿਹਾ ਸੀ ਵੀ ਆਰਾਮ ਕਰ ਲੋ ਕਹਿੰਦੇ ਨਾ ਆਰਾਮ ਨੂੰ ਕੀ ਨਹੀਂ ਉਹ ਤਾਂ ਵੱਟ ਤੇ ਖੜ ਕੇ ਹੋਕਰੇ ਫਾੜੂਗਾ ਚੱਲ ਚੰਗਾ ਬਾਈ ਫਿਰ ਸ਼ਾਮ ਨੂੰ ਮਿਲਦੇ ਚੰਗਾ ਤੂੰ ਐ ਦੱਸ ਕੋਈ ਖਾਣ ਪੀਣ ਕੁਝ ਨਾ ਕੁਝ ਮੈਂ ਚੱਲਾਂ ਨਾਲ ਨਾ ਨਾ ਤੂੰ ਕੀ ਕਰਨਾ ਤੂੰ ਐ ਦੱਸ ਕਿਹੜੀ ਲਿਆਵਾਂ ਫਿਰ ਅੱਜ ਨਹੀਂ ਮੈਂ ਪੀਂਦਾ ਨਹੀਂ ਤੈਨੂੰ ਪਤਾ ਨਹੀਂ ਨਾ ਨਾ ਯਾ ਤੇਰੀ ਚੱਲ ਚੰਗਾ ਫਿਰ ਕਰੋ ਸੇਵਾ ਜੀ ਚੰਗਾ ਮੈਂ ਚੱਲ ਨਾਲੇ ਕਹਿੰਦੀ ਵੀ ਬਾਪੂ ਆਇਆ ਨਹੀਂ ਵੀ ਬਾਪੂ ਦਾ ਕੀ ਦੱਸਾਂ ਬਾਪੂ ਦਾ ਵੀ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਨਾ ਪਹਾੜੀ ਡਿੱਗ ਪਈ ਤਾਂ ਕਰਕੇ ਬਾਪੂ ਨੂੰ ਪਹਿਲਾਂ ਆਉਣਾ ਪੈ ਗਿਆ 5 ਦਿਨ ਹੀ ਲਾ ਕੇ ਆਇਆ ਤੂੰ ਨਾ ਮਰਵਾ ਦੀ ਬਾਪੂ ਤੋਂ ਹੁੰਡੇ ਪਈ ਜਾਣ ਮੇਰੇ ਵੀ ਮੈਨੂੰ ਕਿਹੜਾ ਪਤਾ ਸੀ ਵੀ ਬਾਪੂ ਪਹਿਲਾਂ ਆ ਜੂ ਤੂੰ ਐ ਕਰੀ ਚਵਾਰੇ ਤੇ ਰਿਆ ਕਰੀ ਜ਼ਿਆਦਾਤਰ ਚੰਗਾ ਥੱਲੇ ਤਾਂ ਬਸ ਘੱਟ ਵੱਧ ਹੀ ਆਉਣਾ ਤੂੰ ਕੰਮ ਹੀ ਚਵਾਰੇ ਰਹਿਣ ਲੱਗ ਪਿੱਤਾ ਮੈਂ ਹੁਣ ਥੱਲੇ ਕਿੱਥੇ ਆ ਜੂ ਮੈਂ ਤੇ ਫਿਰ ਕੀ ਹੋ ਗਿਆ ਯਾਰ ਯਾਰ ਤੂੰ ਤਾਂ ਮੈਨੂੰ ਫਸਾ ਲਿਆ ਯਾਰ ਚੱਲ ਚੰਗਾ ਜਾ ਚੱਲ ਜਾ ਫਿਰ ਹੋਰ ਤਾਂ ਕੋਈ ਹੱਲ ਨਹੀਂ ਹੈਗਾ ਫਸਾ ਲਿਆ ਚੱਲ ਠੀਕ ਹੈ ਕਹੇ ਜਾ ਤੂੰ ਪਿਆਰ ਕਰਦਾ ਕਿ ਨਹੀਂ ਉਹ ਪਿਆਰ ਤੇ ਕਰਦਾ ਡਰ ਵੀ ਲੱਗਦਾ ਯਾਰ ਕੋਈ ਨਹੀਂ ਕੁਛ ਕਹਿੰਦਾ ਚੱਲ ਠੀਕ ਆ ਆਪਾਂ ਕਿਹੜਾ ਲੋਕਾਂ ਵਾਂਗੂ ਆ ਨਾ ਜੋ ਕੁਝ ਸੋਚਦਾ ਨਾ ਇਹ ਜਾਂ ਕੁਛ ਨਹੀਂ ਬਸ ਯਾਰ ਮੈਨੂੰ ਤਾਂ ਨਾ ਤੈਨੂੰ ਦੇਖ ਕੇ ਜੀ ਲਾ ਜਾਂਦਾ ਇੰਨਾ ਬਹੁਤ ਆ ਤੂੰ ਇੱਥੇ ਨਾ ਬਹੁਤ ਆ ਮੇਰੇ ਵਾਸਤੇ ਚੰਗਾ ਹੁਣ ਰੋਟੀ ਬਣਾ ਕੇ ਲਿਆਵਾਂ ਰੋਟੀ ਤੇ ਖਾਊਂਗਾ ਤੇਰੇ ਹੱਥ ਦੀ ਚੰਗਾ ਲੈ ਆਉਂਦਾ ਮਾਇਆ ਪੁੱਤ ਬੈਠ ਸੁਣਾ ਕੋਈ ਗੱਲਬਾਤ ਕੀ ਸੁਣਾ ਮਾਸੀ ਚਵਾਰੇ ਤੇ ਬੈਠਾ ਜਿਵੇਂ ਇਕੱਲਾ ਬੈਠ ਪਰ ਉੱਥੇ ਬੈਠਣ ਦਾ ਕੀ ਫਾਇਦਾ ਤੂੰ ਇੱਥੇ ਬੈਠਾ ਸੌਂਗਾ ਸਾਰਾ ਚ ਨਾ ਤੇਰਾ ਜੀ ਲੱਗ ਜੂਗਾ ਉਹ ਥੱਕਿਆ ਹੋਇਆ ਪਿਆ ਸੀ ਤਾਂ ਅਰਚ ਮੈਂ ਨੀਂਦ ਕੱਢ ਲਈ 10 ਮਿੰਟ ਚਲੋ ਤਾਂ ਠੀਕ ਆ ਥੱਕ ਥਕੇ ਮੈਂ ਵੀ ਹੋ ਜਾਂਦਾ ਦੂਰ ਦਾ ਸਫ਼ਰ ਸੀਗਾ ਤੇਰਾ ਹਾਂ ਤੇ ਉਧਰਲਾ ਮਾਹੌਲ ਕਿਵੇਂ ਪੁੱਤ ਮਾਸੀ ਮਾਹੌਲ ਤੇ ਬਹੁਤ ਵਧੀਆ ਉਧਰਲਾ ਅੱਛਾ ਹਾਂ ਪਰ ਇੱਧਰ ਵਰਗੀ ਮौज ਨਹੀਂ ਜੇ ਇੱਧਰ ਐਸ਼ ਕਰਨੀ ਹੈ ਤੇ ਰਵੇ ਪੰਜਾਬ ਚ ਜੇ ਕਮਾਈ ਕਰਨੀ ਹੈ ਫਿਰ ਜਾਵੇ ਦੁਬਈ ਉਹ ਤਾਂ ਫਿਰ ਪੁੱਤ ਤੂੰ ਆਪ ਹੀ ਸਿਆਣਾ ਹੈਗਾ ਕਮਾਈ ਵਾਸਤੇ ਜਾਣੇ ਆਪਾਂ ਹੋਰ ਤੂੰ ਕੁਝ ਕਮਾਇਆ ਵੀ ਉਧਰੋਂ ਹਾਂ ਬਹੁਤ ਕੁਝ ਕਮਾਇਆ ਉੱਥੇ ਚੱਲ ਇਹ ਵੀ ਚੰਗੀ ਗੱਲ ਹੈ ਹੁਣ ਪਲਾਟ ਜਿਹਾ ਲੈਤਾ ਹੋਇਆ ਘਰ ਪਾਉਣਾ ਮੈਂ ਅੱਛਾ ਤਾਂ ਹੀ ਆਇਆ ਸੀ ਮੈਂ ਇੱਧਰ ਚੱਲ ਫਿਕਰ ਨਾ ਕਰਿਆ ਕਰ ਜਿੰਨਾ ਚਿਰ ਮਰਜ਼ੀ ਰਹਿ ਇਹਨੂੰ ਆਪਦਾ ਘਰ ਹੀ ਸਮਝੀ ਹਾਂ ਸਮਝੋ ਤੇ ਆਪਦਾ ਘਰ ਹੀ ਹੈ ਤਾਂ ਵੀ ਤੇਰੇ ਇੱਥੇ ਕਿੰਨਾ ਟਾਈਮ ਰਹੂੰਗਾ ਹਾਂ ਮਾਂ ਮੇਰੀ ਬਚਪਨ ਚ ਮਰ ਗਈ ਸੀ ਹੁਣ ਇਕੱਲੇ ਹੀ ਆ ਹੁਣ ਪਲਾਟ ਜਿਹਾ ਲੈਤਾ ਸੀ ਹੁਣ ਘਰ ਜਾ ਪਾਈ ਜਾਂਦਾ ਚੱਲ ਫਿਰ ਵਿਆਹ ਬੂ ਬਾਰੇ ਕੀ ਸੋਚਿਆ ਕਹਾਂ ਪਹਿਲਾਂ ਘਰ ਤੇ ਪੈ ਜੇ ਫੇਰ ਹੀ ਵਿਆਹ ਹਾਂ ਚੱਲ ਘਰ ਪੈ ਜੂਗਾ ਤੇਰਾ ਫਿਰ ਵਿਆਹ ਕਰ ਦਾਂਗੇ ਚੱਲ ਇਹ ਵੀ ਵਧੀਆ ਗੱਲ ਹੈਗੀ ਹਾਂ ਹਾਂ 4 ਪੈਸੇ ਜੋੜੇ ਹੀ ਆ ਕੁਝ ਕਮਾਇਆ ਤਾਂ ਨਹੀਂ ਤੂੰ ਨਹੀਂ ਕਮਾਇਆ ਤੇ ਹੈ ਨਹੀਂ ਹਾਂ ਤੇ ਮੌਸਮ ਕਿਵੇਂ ਆ ਉਧਰਲਾ ਮੌਸਮ ਤਾਂ ਉੱਧਰ ਗਰਮੀ ਆ ਅੱਛਾ ਗਰਮੀ ਹੈ ਵੱਧ ਹਾਂ ਉੱਧਰ ਤਾਂ ਗਰਮੀ ਵਾਲੀ ਆ ਅੱਛਾ ਹੋਰ ਪਰ ਆਇਆ ਉਧਰ ਏਸੀ ਉਸੀ ਚੱਲੀ ਜਾਂਦੇ ਰਹਿੰਦੇ ਆਂ ਪਰ ਮੈਂ ਤਾਂ ਅੰਦਰ ਰਹਿੰਦਾ ਹੀ ਕਮਰਿਆਂ 'ਚ ਅੱਛਾ ਤੇਰਾ ਕੰਮ ਕਿਹੋ ਜਿਹਾ ਸੀ ਉਧਰ ਔਖਾ ਸੀਗੇ ਸੌਖਾ ਮੇਰਾ ਸੌਖੇ ਜੀ ਕੰਮ ਮੈਂ ਤਾਂ ਲੇਬਰ ਹੀ ਅੱਗੇ ਕੰਮ ਚਲਾਉਂਦਾ ਅੱਛਾ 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 ਕਿਉਂ ਮੈਂ ਪ੍ਰਧਾਨਗੀ ਕਰਦਾ ਜੀ ਚਲ ਆ ਵੀ ਚੰਗੀ ਗੱਲ ਸੀਗੀ ਮੈਂ ਤਾਂ ਕੁਰਸੀ ਤੇ ਬੈਠਾ ਰਹਿੰਦਾ ਸੀ ਦੂਜੇ ਬੰਦੇ ਤੋਂ ਕੰਮ ਕਰਾਉਂਦਾ ਸੀ ਹਾਂ ਇਹ ਵੀ ਗੱਲ ਠੀਕ ਹੈ ਕਿੱਧਰ ਗਿਆ ਤੇਰਾ ਮਾਸਟਰ ਗਿਆ ਸੀਗਾ ਮੈਂ ਆਉਣਾਗਾ ਪਤਾ ਨਹੀਂ ਗੱਲ ਕਰੀ ਜਾਂਦਾ ਸੀ ਉਹ ਖੇਤ ਗਿਆ ਹੋਇਆ ਅੱਛਾ ਮੈਨੂੰ ਐ ਲੱਗਾ ਜਿਵੇਂ ਇੱਥੇ ਫਿਰਦਾ ਹੁੰਦਾ ਕਿਉਂ ਨਾ ਨਾ ਖੇਤ ਗਿਆ ਹੋਇਆ ਜੀ ਅੱਛਾ ਅੱਛਾ ਹਾਂ ਉਹ ਜੀਵਨ ਵੀ ਕਿਹਨਾਂ ਖੇਤੀ ਕਿਹਾ ਤੁੰਨੇ ਉਹ ਝੋਨਾ ਲਾਉਣਾ ਚਾ ਮਰੀਦ ਨੂੰ ਕਹਾ ਕੁਝ ਖਾਣ ਪੀਣ ਨੂੰ ਬਣਾ ਦੂਗੀ ਤੇਰੇ ਵਾਸਤੇ ਹਾਂ ਕਹਿ ਦੋ ਮਾਰੇ ਭੁੱਖ ਲੱਗੀ ਪਈ ਹੈ ਮੈਨੂੰ ਕਹੀ ਨਹੀਂ ਹੈ ਕਹੀ ਨਹੀਂ ਮੈਨੂੰ ਕੱਲੇ ਛੱਡ ਕੇ ਆਪਣੇ ਪਿੱਤਰ ਫੱਟੀ ਮੈਨੂੰ ਬੁਲਾਉਣ ਦਾ ਕੀ ਫਾਇਦਾ ਜੇ ਬੈਠਣਾ ਹੀ 10 ਮਿੰਟ ਮੇਰੇ ਕੋਲ
ਕੋਈ ਆ ਜਾ ਕੀ ਹੋ ਗਿਆ ਕੀ ਹੋਣਾ ਤੂੰ ਮੈਨੂੰ ਬੁਲਾਇਆ ਕਾਹਦੇ ਵਾਸਤੇ ਤੇ ਆਪ ਮੈਨੂੰ ਇਕੱਲੇ ਨੂੰ ਛੱਡ ਕੇ ਉੱਥੇ ਤੇ ਆਪ ਕਿੱਧਰ ਫਿਰਦੀ ਤੂੰ ਘਰ ਦੇ ਕੰਮ ਕਾਰ ਨਹੀਂ ਕਰਨੇ ਕਿ ਉਹ ਵੀ ਤੇਰੇ ਤੋਂ ਕਿਰਾਇਆ ਕਰਾਉਣ ਮੈਂ ਵੀ ਕਰਦਾ ਗੁਰੂ ਨਾਲ ਤੇਰੇ ਕੋਈ ਨਾ ਮੈਂ ਹੈਗੀ ਹਾਂ ਅਜੇ ਹੋਰ ਸੁਣਾ ਕੀ ਸੁਣਾ ਜੀ ਲੱਗ ਗਿਆ ਤੇਰਾ ਮੇਰਾ ਜੀ ਲੱਗਿਆ ਪਿਆ ਦਿਲ ਧਕਾਉਂ ਆਉਂ ਕਰੀ ਜਾਂਦਾ ਮੇਰਾ ਕਿਉਂ ਤੇ ਹੋਰ ਲੈ ਕੋਈ ਗੱਲ ਵੀ ਹੋਣੀ ਕਿਉਂ ਟੈਨਸ਼ਨ ਲਈ ਹੈ ਵੱਧ ਦੀ ਪਹਿਲਾਂ ਮੈਂ ਉੱਥੇ ਚਵਾਰੇ ਸੁੱਤਾ ਪਿਆ ਸੀ ਮਾਸੀ ਆ ਗਈ ਤੂੰ ਇੱਥੇ ਕੀ ਕਰਦਾ ਇਕੱਲਾ ਉਹ ਚੱਲ ਮੈਂ ਚੱਲ ਤੇਰੇ ਨਾਲ ਬਗ ਚੱਲਣਾ ਇੱਥੇ ਗੱਲਾਂ ਮਾਰ ਕੇ ਕਹਿੰਦੀ ਤੇਰੇ ਵਾਸਤੇ ਕੁਛ ਬਣਾਉਣੀ ਨਹੀਂ ਕੁਛ ਬਣਾਇਆ ਖਾਣ ਨੂੰ ਕੀ ਖਾਣਾ ਮੈਂ ਪਕੌੜੇ ਬਣਾਉਣੀ ਆ ਹਾਂ ਬੇਸਨ ਕੋਲ ਕੇ ਰੱਖੇ ਮੀਂਹ ਪਈ ਜਾਂਦਾ ਚੱਲ ਤੇਰੇ ਵਾਸਤੇ ਅੱਜ ਪਕੌੜੇ ਵੀ ਖਾਵਾਂਗੇ ਮੇਰੇ ਹੱਥ ਤਾਂ ਛੱਡਿਆ ਗਈ ਹੈ ਕਦੇ ਰੋਟੀ ਵੀ ਖਾਵਾਂਗੇ ਆ ਵੀ ਖਾਵਾਂਗੇ ਹੋਰ ਤੇ ਮੇਰੀ ਗੱਲ ਸੁਣ ਟੈਨਸ਼ਨ ਫ੍ਰੀ ਹੋ ਜਾ ਤੇਰਾ ਨਾ ਸਾਰਾ ਕੁਛ ਬਣਾ ਦੂੰਗੀ ਮੈਂ ਚੰਗਾ ਘਰ ਬਾਰ ਸਾਰਾ ਕੁਛ ਬਣ ਜੂਗਾ ਆਪਣਾ ਹੌਲੀ ਹੌਲੀ 8 ਕਿੱਲੇ ਜ਼ਮੀਨ ਦੇ ਇਹਨਾਂ ਨੂੰ ਤਾਂ ਮੈਂ ਹੀ ਗੱਡੀ ਚਾੜ ਦੂੰਗੀ ਸੋਚ ਨਾ ਕਰ ਕਮਾਲ ਕਰੀ ਕੀ ਗੱਡੀ ਕਿਵੇਂ ਚਾੜਨੀ ਕਿਉਂ ਮਾਰਨ ਦੀ ਪਲੈਨਿੰਗ ਤਾਂ ਨਹੀਂ ਕਰ ਰਹੀ ਤੂੰ ਬਈ ਨਹੀਂ ਨਹੀਂ ਚੁੱਪ ਕਰ ਜਾ ਨਾਲੇ ਹੌਲੀ ਬੋਲਿਆ ਕਰ ਇੱਥੇ ਖੜੇ ਹੁੰਦੇ ਨੇ ਬਈ ਆ ਜਾ ਕੰਮ ਨਾ ਕਰੀ ਤੂੰ ਮੈਨੂੰ ਮਰਵਾ ਦੇ ਜੇਲ੍ਹ ਚ ਫਿਰਦਾ ਚੱਕੀ ਉੱਤੇ ਕਰੀ ਜਾਊਂਗਾ ਮੈਂ ਚੱਕੀ ਸੌਣ ਕੇ ਮੈਂ ਤੋਈ ਕਿੰਨਾ ਡਰਦਾ ਤੂੰ ਉਹ ਡਰਦਾ ਨਹੀਂ ਇਹੋ ਜਿਹਾ ਕੰਮ ਨਹੀਂ ਕਰਨਾ ਬਈ ਤੂੰ 10-15 ਦਿਨ ਰਹਿ ਰੱਖ ਲੈ ਮੈਂ ਤਾਂ ਜਾਣ ਦੇ ਮੈਨੂੰ ਮੇਰਾ ਖੜਾ ਛੱਡ ਦੇ ਤੂੰ ਖੜੇ ਛੜਾਉਣ ਨੂੰ ਫਿਰਦਾ ਯਾਰ ਮੇਰੀ ਗੱਲ ਸੁਣ ਐਡੀ ਮੈਂ ਪਾਗਲ ਨਹੀਂ ਹੈਗੀ ਵੀ ਮਾਰ ਦੂੰਗੀ ਇਹਨਾਂ ਨੂੰ ਮੇਰਾ ਕਿਹੜਾ ਦਿਮਾਗ ਹਿੱਲਿਆ ਕੋਈ ਨਾ ਕੋਈ ਹੋਰ ਸਕੀਮ ਲਾਵਾਂਗੇ 8 ਕਿੱਲੇ ਵੀ ਆਪਣੇ ਹੀ ਨੇ ਐਨੀ ਪਤਾ ਘਰ ਵੀ ਆਪਣੇ ਹੀ ਹੋ ਜੇ ਕਰ ਲਾ ਬਈ ਜੋ ਦਿਲ ਚਾਹੁੰਦਾ ਤੇਰੇ ਵੀ ਤੂੰ ਐਂ ਕਾ ਤੂੰ ਰਹਿਣਾ ਜਿਵੇਂ ਮੈਂ ਕੈਦੀ ਰੱਖਿਆ ਹੁੰਦਾ ਕੋਈ ਉਹ ਕੈਦੀ ਨਹੀਂ ਯਾਰ ਇੱਕ ਤਾਂ ਉਹ ਪਿਆਰ ਵੀ ਕਰਦਾ ਇੱਕ ਮੈਂ ਤੂੰ ਛੱਡ ਵੀ ਨਹੀਂ ਸਕਦਾ ਫਸਿਆ ਪਿਆ ਮੈਂ ਤੇ ਯਾਰ ਸਾਰਾ ਦਿਨ ਮੂੰਹ ਗੁੱਸੇ ਕਰੀ ਰੱਖਦਾ ਗੱਲ ਇਹ ਉਹ ਗੱਲ ਤਾਂ ਨਹੀਂ ਯਾਰ ਜੀਤ ਮੇਰਾ ਬੜਾ ਕਰਦਾ ਵੀ ਤੈਨੂੰ ਲੈ ਜਾ ਭੱਜ ਫਿਰ ਲੈ ਜਾ ਉੱਥੇ ਡਰਦਾ ਯਾਰ ਹੁਣ ਤੂੰ ਵਿਆਹੀ ਗਈ ਆ ਉਹ ਬੇਇੱਜ਼ਤੀ ਦੋਨਾਂ ਦੀ ਚੱਲ ਐਂ ਰਲ ਮਿਲ ਕੇ ਚੱਲੀ ਜਾਈਏ ਚੱਲ ਵਧੀਆ ਚੋਰੀ ਚੱਪੀ ਚੱਲ ਚੰਗਾ ਕੋਈ ਨਾ ਦੇਖਦੇ ਆ ਜਿੰਨਾ ਕੁ ਟਾਈਮ ਚੱਲਿਆ ਚੱਲਿਆ ਨਹੀਂ ਫਿਰ ਵਿਆਹ ਕਰਵਾ ਹੀ ਲਵਾਂਗੇ ਤੂੰ ਮੇਰੇ ਤੇ ਨਾ ਟੈਨਸ਼ਨ ਜੀ ਨਾ ਪਾ ਕਰ ਨਾਲ ਤੈਨੂੰ ਪਤਾ ਵੀ ਮੇਰਾ ਬੀਪੀ ਵੱਧ ਜਾਂਦਾ ਹੈ ਸਾਰਾ ਦਿਨ ਤੇਰੀ ਕੋਈ ਗੱਲ ਚੱਲ ਅੱਜ ਮੁੜ ਕੇ ਨਹੀਂ ਕਹਿੰਦਾ ਤੈਨੂੰ ਮੈਂ ਨਾਲ ਮੇਰੀ ਗੱਲ ਸੁਣ ਸਾਡਾ ਬਾਪੂ ਨਾ ਬਾਲਾ ਕੱਬਾ ਹੈ ਉਹ ਤੋਂ ਮੜਾ ਬਚ ਕੇ ਰਿਹਾ ਕਰ ਹੁੰਡਾ ਬਹੁਤ ਭਰਾਉਂਦਾ ਉਹ ਇੱਕ ਦਿਨ ਸਾਡੀ ਗਲੀ ਚ ਨਾ ਭਾਂਡੇ ਵਾਲ ਵੇਚਣ ਜਿਹੜਾ ਨਹੀਂ ਹੁੰਦਾ ਜਿਹੜਾ ਵਾਲ ਲੈਣ ਵਾਲਾ ਇੰਨਾ ਕੁੱਟਿਆ ਫੜ ਕੇ ਉਹਨੇ ਉਹਨੇ ਬਸ 2-3 ਬੋਲ ਮਾਰਤੇ ਉੱਚੀ ਉੱਚੀ ਵਾਲ ਮੁੜੇ ਅਗਲਾ ਪੁੱਛ ਹੀ ਲੈਂਦਾ ਇੰਨਾ ਕੁੱਟਿਆ ਵੀ ਬਚ ਕੇ ਰਹੀ ਚੰਗਾ ਮੈਂ ਡਰਾਉਣੀ ਆ ਸਮਝਾਉਣੀ ਆ ਉਹ ਨਹੀਂ ਨਹੀਂ ਮੈਂ ਤਾਂ ਸਮਝਾਉਣੀ ਆ ਵੀ ਜਦੋਂ ਸਾਰੇ ਹੁੰਦੇ ਨੇ ਨਾ ਤੂੰ ਐਂ ਜੇ ਲਾਲਚ ਨਾ ਕਰਿਆ ਕਰ ਵੀ ਰੀਤ ਇੱਥੇ ਕੋਲ ਬੈਠੇ ਤੈਨੂੰ ਦੇਖ ਲੈਣੀ ਹੈ ਨਾ ਤੂੰ ਮੈਨੂੰ ਦੇਖ ਲੈਣਾ ਇੰਨਾ ਬਥੇਰਾ ਠੀਕ ਹੈ ਚੱਲ ਠੀਕ ਆ ਕਿੰਨੇ ਦਿਨਾਂ ਬਾਅਦ ਖਾਦੇ ਆਪਾਂ ਇਕੱਠੇ ਬਹਿ ਕੇ ਸਹੀ ਗੱਲ ਆ ਸਵਾਦ ਬਣੇ ਨੇ ਬਹੁਤ ਟੇਸਟੀ ਨੇ ਚੰਗਾ ਟੇਸਟੀ ਨਾ ਕਿਹਾ ਕਰ ਟੇਸਟੀ ਕਿਹਾ ਕਰ ਇਹਨਾਂ ਨੂੰ ਨਾ ਪਤਾ ਲੱਗਦੇ ਵੀ ਤੂੰ ਘੱਟ ਪੜ੍ਹਿਆ ਲਿਖਿਆ ਦੇਖਾ ਕੀ ਕਰੀ ਜਾਂਦੀ ਹੈ ਹੈਂ ਇਹ ਤਾਂ ਹੱਥੋਂ ਚੱਤ ਪਾਈ ਬੈਠੇ ਐਂ ਤਾਂ ਹੀ ਬੰਦੇ ਹੁੰਦੇ ਭੈਣ ਭਾਈ ਮੈਨੂੰ ਤਾਂ ਇਹ ਵਧੀਆ ਨਹੀਂ ਲੱਗੀ ਗੱਲ ਜੀ ਇਹਨਾਂ ਦੀ ਚੱਲ ਹੋ ਸਕਦਾ ਬਾਹਰੇ ਦੇਸ਼ਾਂ ਚ ਚੱਲਦਾ ਹੋਵੇ ਇਹੀ ਕੰਮ ਚੱਲ ਖਾ ਲੈਂਦੇ ਫੇਰ ਹੀ ਉਹ ਚੱਲ ਨਹੀਂ ਲੱਗਦਾ ਪਤਾ ਠੀਕ ਹੈ ਉਹ ਤੇਰੀ ਸੱਸ ਕਿਉਂ ਮੁੜੀ ਜਾਂਦੀ ਹੈ ਕੋਈ ਨਾ ਉਹੀ ਆਈ ਹੋਣੀ ਮੁੜ ਗਈ ਹੋਣੀ ਕੋਈ ਨਾ ਫਿਰ ਕੀ ਹੁੰਦਾ ਹੈ ਉਹ ਚਲ ਕੁਛ ਨਹੀਂ ਹੁੰਦਾ ਟੈਨਸ਼ਨ ਨਾ ਲੈ ਕਰ ਤੂੰ ਖਾ ਲਾ ਮੈਂ ਤਾਂ ਖਾਊਂਗਾ ਹੀ ਖਾ ਫਿਰ ਤਾਂ ਮੈਂ ਪਾਉਂਗਾ ਕਿੱਥੇ ਹੁਣ ਬੈਠੀ ਸੋਈ ਇੱਥੇ ਪਿਆ ਹਾਂ ਫਿਰ ਕੀ ਹੁੰਦਾ ਇੱਥੇ ਤੂੰ ਸੋ ਜੀ ਇੱਥੇ ਜੀਵਨ ਚੱਲ ਜੂਗਾ ਇੱਧਰ ਮੈਂ ਮੰਜਾ ਡਾਲੂੰਗੀ ਚਲ ਠੀਕ ਆ ਜਾ ਮੈਂ ਥੱਲੇ ਪੈ ਜਾਊਂਗਾ ਬਾਪੂ ਕੋਲੇ ਚੰਗਾ ਫਿਰ ਜਿਵੇਂ ਤੇਰਾ ਜੀ ਕਰਦਾ ਨਹੀਂ ਚਲ ਮੈਂ ਇੱਥੇ ਸੌਂ ਜਾਊਂ ਯਾਰ ਆਹੋ ਖਾ ਲੈ ਤੜਕੇ ਨਿਕਲ ਜਾਂਦੇ ਆ ਰੋਟੀ ਖਾਣ ਦਾ ਟਾਈਮ ਹੀ ਨਹੀਂ ਮਿਲਦਾ ਇੱਥੋਂ ਕੱਪੜੇ ਪਾ ਜਾਂਦੇ ਉੱਥੇ ਜਾ ਕੇ ਫਿਰ ਪਜਾਮੇ ਲਾ ਲਾ ਕੇ ਨਿਕਰਾਂ ਚ ਹੋ ਜਾਂਦੇ ਆ ਪਤਾ ਨਹੀਂ ਕੱਦੂ ਦਾ ਕਦੋਂ ਨਿਕੂਗਾ ਦੀਦੇ ਨਹੀਂ ਕੋਈ ਮਾਂ ਲੈ ਚਾਹ ਚੂ ਪਿਆ ਦਿਓ ਆ ਗਈ ਪੁੱਤ ਆ ਗਈ ਕਿੱਥੇ ਤੁਰੀ ਫਿਰਦੀ ਮਾਂ ਰੀਤ ਕਿੱਧਰ ਗਈ ਵੀ ਕੀ ਪੁੱਛਦਾ ਰੀਤ ਦਾ ਤਾਂ ਕਿਉਂ ਹਾਂ ਵੀ ਉਹ ਮੁੰਡਾ ਆ ਜਿਹੜਾ ਆਇਆ ਗਾ ਪੁੱਤ ਕਹਿੰਦੀ ਹੈ
बैठे जुड़े कठे खाने पीने कठे हाथ च हाथ पा के बहते ने बे कोई गल हुई भैन भरा है फिर की होंगे ऐ होंगे भैन भरा जेड़ा सगा भैन भरा है वह भी दो भरा होके बहदा है मैनू ना समझा तू की सोची जानी है सोची की जानी है मैं तो तेन ए कहनी हाँ माड़ा मोटा रीत न पुछ ला भी के रिश्तेदारी चेड़ी भूआ का पुत है इधर दसा जी मेरे लाखली को पता नहीं शायद मैं तो ना ज्यादा पुछदी सोहने नहीं लगती फिर आखूगी बुरी शक कर दी है ये तू पुछ सकता यह गल हम कि बैठी है वह बैठे तह चवारे च चंगे पकौड़े बना ले खाई जाते बैठे चल चंगा हो गया पकौड़े बना ले चंगी गल है घरे चीज बन गई तू भी खाएगा मैं भी खाऊंगी सारे खावे आप पर आ गल जी ना मैनू चंगी नहीं लगी है बारो आएगा तेन ही हो जाता चल मैं जाके देख दांगा कोई बारो आएगा ऐ नहीं चलदियां हुण दियां गल्लां नाले आपां पिंडां वाले आ गए ये गल्लां सोभा नहीं दिंदियां चल मैं जाके देख के आउणा जा देख ला हुण करिए नहीं अभी होर बड़ा नहीं बहम करदे तूं तां बड़ा सोचदी है गी लै चंगा आपे सोच देखिया जाके मैनूं तां कहण दी लोड़ ही ना पवे लै मां नूं मूर्ख बणाई जांदा कि तूं तां ओही काम सोची जांदी है बड़ा नहीं सोचदे हुंदे माड़ा जिहा जाके पता तां कर ला तूं की गल आ की ना मैं नहीं एवें कहिंदी हुंदी गल गल सुण लै मेरी बाले दिन नहीं रहने 15 दिन ही लाऊंगा मेरा दम जा घुटन लग गया इतने चंगा 15 दिन का ला ला तो पहले ही रोना पैर लग चल नाले गल सुनदा हाँ पकौड़े लिया ना मेरे जानी बेचारे नाले अज मीह का मौसम है रोमांटिक जहा मौसम होया पे तेरे घर वाला आ गया ओह ना बई तू ना जमी भी टेंशन ना ले कोई ना असी हैगी है ना हुण देख बुआ पप्पड़ नूं तां असीं मोड़ के नहीं लिया सकदे तेरा घर भी पा दांगे तेरा ब्याह भी कर देंगे टेंशन ना लिया कर एवी रोन वर्गा मुंह बनाई रखने की हो गया टेंशन ले बैठा है बस जी एवी बस मेरे कोल घर नहीं मेरे कोल डर नहीं हैगा ओ भाई एवे ना फिक्र करया कर कुछ नहीं हुंदा असी हैगे ना कोई गल नहीं बाकी तू कमाई कर दांगा हौली हौली पै जूगा की गल है कहंदा मेरा ब्याह कित्थों हो ओ सब कुछ हो जूगा सारा कुछ हो जूगा हजे तेरी उमर ही है नहीं ब्याह नहीं नाले कोई गल नहीं दो चार साल होर ला जांगा उथे उदों घर बन जूगा तेरा बड़ा चंगा चाहे ना कठा करके गठ बन ला कुछ नहीं कहंदा है तू खा ला हुण ओहो मां बड़ा ही टाइम लाता तू तो टाइम क्यों गली लग गई तू तो बड़ा सोच दी है तेरे वाल सच्ची सी हथा च हथ पाई बैठे सी अच्छा हाँ पर वो आई नहीं सी अच्छा। रीत उन्हों समझा रही सी भी वीरे तू टेंशन ना लै वो टेंशन ले बैठा सी दिमाग से कहना मेरा ब्याह किवें होगा मेरे सिर ते सत नहीं ना मैं घर पाएगा वो जेड़ा सी वो चाचे ताए ने खरीद लिया सी ते वो तो बड़ी टेंशन ले बैठा ब्याह बहुत ही सारे कहे दी ना फिर तू कोई गल करी है तेरा ओ गल की करनी सी ओ तो बेचारी मुंह ऐ बाह फड़ के कहनी सी वीरे तू टेंशन ना ले सी तेरे ना हैगे आ ते मैं भी उन दलासा दे के आएगा शुक्रा हां ही हो गई हां ओ तो कहना मैं प्लाट प्लूट ले बैठा है कहना घर पाउणा मिस्त्री लाउणागा मैं कोई नहीं भाई जो तू दो चार साल होर कमा लिया पैसे फिर तू पा लेगा मिस्त्री ला ले तू तो बोला गलत सोचदी है मैं एवें ना सोचा कर हूं तू तो सारा दिन घरे वेली दसो ही गल होर वेली मेरा दिमाग हल गया मैं ही सोचदी हां ओहो मां तू क्यों एवें भैन भरावां दे रिश्ते ते कलंक लाई जानी है माड़ा मोटा ध्यान ना बोलिया कर तेरी उम्र है नहीं होने तू बाला गलत सोचने लग गई होना जेड़ा कुछ पुत मैं देखा वह भी गलत नहीं सीगा आखा हुई नहीं आ इवें नहीं मैं एडी बड़ी होगी ठीक है कमड़ी नहीं मैं जेड़ी एडिया गल्ला कहूंगी नाले मैनू की लोड़ है आ इल्जाम लाउण दी उन्हां ते ओ पढ़े लिखे आ पढ़े लिखे ही करते हुंदे आ नाले मैं अखी देख के आया कुछ नहीं तू सोची है नहीं बे पढ़े लिखे नूं की गल आ गई फिर भी भैण भरा हाले तां नहीं बैठदे हुंदे किन्ना कहो पढ़े लिखे ठाठ हैगा उही करी जांदा तू तां ओ चंगा हुण बाड़ा ना बोल एक गल नूं बधाई जानी है पींग वांगू तू मेरी गल सुन चाह चू लिया पकौड़े पकौड़े खवा मैनूं आहो मेरी गल तां तैनूं पींग वांगू लगण लग गई मेरी गल नूं तां सुणन नूं तां तू तैयार ही नहीं हैगा वी मेरी मां की कहदी है मेरे जम्मे तुसीं मैं नहीं थोड़े जम्मी ओ मां किधर जम जवाइयां दे तां गल होर ही बागी कोई नहीं चाह दो चार दिन हैगा बेचारा बग जूगा एवें ना सोचिया करवा तो मैं जाण नूं नहीं कहा हैगा वी इत्थे मैं तां कहिंदी जी सद के रहे तो तू कहिवें गल सोचिए नहीं चंगा चाह लिया तेन मैं गलत सोचती दसो बेचारा टेंशन ले बैठा समझाई जाती हो गया
ਪਕੌੜੇ ਚੜ ਗਏ ਦਿਮਾਗ ਨੂੰ ਮੈਨੂੰ ਲੱਗਦਾ। ਠੀਕ ਆ ਜੀ, ਠੀਕ ਆ, ਕੋਈ ਗੱਲ ਨੀ, ਠੀਕ ਆ ਜੀ। ਆ ਕਿਹਦੇ ਨਾਲ ਗੱਲ ਹੋ ਗਈ ਤੇਰੀ ਫੋਨ ਤੇ? ਉਹ ਤਾਂ ਡਾਕਟਰ ਦਾ ਫੋਨ ਸੀਗਾ। ਹਾਂ ਕੀ ਕਹਿ ਰਿਹਾ ਸੱਚੋਂ ਨਾ? ਉਹਨੇ ਬਾਹਰ ਬੂਰ ਜਾਣਾ ਕਿਤੇ। ਹਾਂ ਤੇ ਕਹਿੰਦਾ ਸੀ ਜੇ ਫਿਰ ਇਹ ਆਹ ਕਰਾਉਣਾ ਤਾਂ ਜੀ ਜੀ ਆ ਜਾਓ ਕਹਿੰਦਾ। ਉਹ ਮੈਂ ਵੀ ਤੈਨੂੰ ਇਹੀ ਕਹਿੰਦੀ ਸੀਗੀ ਵੀ ਆਹ ਤਾਂ ਕੰਮਾਂ ਦੇ ਝਮੇਲੇ ਆਪਣੇ ਨਿਬੜਦੇ ਨਹੀਂ ਆ, ਨਵੇੜੀਏ ਪਰਾਂ ਆਪਰੇਸ਼ਨ ਜੇ ਦਾ ਕੰਮ। ਉਹ ਫਿਰ ਐਂ ਕਰਦੇ ਆ, ਮੈਂ ਤੇਰਾ ਨਾ ਜੀਵਨ ਨੂੰ ਭੇਜ ਜਾਂਦਾਗਾ ਤੇ ਮੈਂ ਖੇਤ ਜਾ ਕੇ ਹੁਣ ਤੋਂ ਨਾਲ ਆਈ ਜਾਂਦੇ ਆ, ਮੈਂ ਉਹਨਾਂ ਕੋਲ ਬਹਿ ਜਾਊਂਗਾ ਜਿਵੇਂ ਤੈਨੂੰ ਠੀਕ ਲੱਗਦਾ। ਮੈਂ ਤਾਂ ਉਹੀ ਗੱਲ ਜ਼ਰੂਰ ਰੋਜ਼ਦੇ ਰਹਿਣਾ ਦੁੱਖ ਤੋਂ ਝੱਲਣ ਦੇ ਆ ਨਵੇੜ ਦੇ ਕੰਮ। ਫਿਰ ਐਂ ਕਰਦਾਗਾ ਮੈਂ ਜੀਵਨ ਨੂੰ ਫੋਨ ਲਾ ਦਿੰਦਾ, ਖੇਤੋਂ ਆ ਜਾਊ ਘਰੇ, ਖੇਤ ਲੱਗ ਜਾਊਂਗਾ। ਐਂ ਕਰ ਲਾ, ਨੋਟ ਲੈ। ਬਸ ਆਪਾਂ ਤਾਂ ਕੋਲੇ ਬੰਦਾ ਚਾਹੀਦਾ ਆਪਦਾ ਘਰ ਦਾ, ਹੋਰ ਆਪਾਂ ਕੀ ਕਰਨਾ। ਇੱਕ ਮਿੰਟ ਮੈਂ ਗੱਲ ਕਰ ਲਾ ਦੇਣਾ। ਹੈਲੋ ਜੀਵਨ, ਤੂੰ ਐਂ ਗੱਲ ਘਰੇ ਆ ਜਾ ਮਾੜਾ ਜਾ। ਹਾਂ ਤੂੰ ਇੱਕ ਦਿਨ ਦਵਾਈ ਦਵਾ ਦੇ ਲਿਆ ਤੇ ਮੈਂ ਖੇਤ ਆ ਜਾਊਂਗਾ। ਨਾ ਕੋਈ ਨੀ, ਬਸ ਤਿਆਰ ਹੀ ਹੈ ਤਾਂ ਠੀਕ ਹੈ। ਚਲੋ ਕਹਿੰਦੇ ਕਦੀ ਤਿਆਰ ਹੋ ਜਾਊ, ਮੈਂ ਦੋ ਮਿੰਟਾਂ ਚ ਆ ਗਿਆ ਕਹਿੰਦਾ। ਚੱਲ ਤਿਆਰ ਹੀ ਆ, ਮੈਨੂੰ ਕਿਤੇ ਚਲੋ ਖੇਤ ਮੈਂ ਲੱਗ ਜਾਊਂਗਾ। ਹਾਂ ਜਿਹੜਾ ਕੰਮ ਹੋ ਜਾਊਗਾ ਨਾਲ ਦੀ ਗਿਰੀ ਸਾ, ਮੁਰਕੇ ਦਾ ਕੰਮ ਨੀ ਮੁਕਦੇ। ਹੋਰ ਘਰ ਹੋ ਜਾਂਦੀ ਆ ਮੁਰਕੇ ਜੇ ਵੱਜ ਗਿਆ, ਤੈਨੂੰ ਪਤਾ ਲੱਗਾ ਐਂ ਤੇਰਾ 15 ਦਿਨ ਨੂੰ ਆਏ, ਮੁਰਕੇ 20 ਦਿਨ ਆਏ, ਵਿੱਚ ਦੇ ਵਿੱਚ ਹੀ ਰਹਿ ਜਾਊਗਾ। ਮੁਰਕੇ ਫਿਰ ਟੀਕੇ ਲਾਈ ਜਾਂਦੀ ਰਹਿੰਦੀ ਆ ਤੇ ਨਾ ਆਰਾਮ ਆਉਂਦਾ ਨਾ ਵਾਸਤਾ, ਇਹਦਾ ਕਰਾਉਣੀ ਹੋ ਆਪਰੇਸ਼ਨ, ਸਭ ਦਾ ਤਾਂ ਹੈ ਨੀਗਾ। ਤੇ ਫਿਰ ਪੈਸੇ ਪੂਸੇ ਬਸ ਮੈਂ ਤੈਨੂੰ ਦੇ ਜਾਂਦਾਗਾ। ਚੱਲ ਠੀਕ ਹੈ, ਆਹੋ ਪੈਸੇ ਤੈਨੂੰ ਮੈਂ ਦੇ ਜਾਂਦਾ, ਕੋਈ ਗੱਲ ਨੀ। ਚੰਗਾ ਚੱਲ ਠੀਕ ਹੈ, ਤੂੰ ਇੰਨਾ ਵਾ ਕੋਈ ਵੀਹ ਦਾ ਕੱਪੜਾ ਪਾ ਤੇ ਵਿੱਚ ਪਾ ਲਾ, ਕੋਈ ਵੀ ਰਹਿੰਦਾ ਬੰਦਾ ਰੱਖ ਲੈਂਦਾ ਗਾ। ਠੀਕ ਹੈ ਠੀਕ ਹੈ, ਆਹੋ ਕਦੇ ਹੂਟ ਨਾਲ ਲੈ ਜੀ। ਚੱਲ ਜਿਹੜਾ ਕੰਮ ਹੋ ਜਾਏ ਉਹਦੇ ਨਾਲ ਦੇ ਪੁਲਿਸ ਆ, ਤਾਂ ਕੰਮ ਤਾਂ ਸਾਰੀ ਉਮਰ ਹੀ ਨਿਕਦੇ, ਤਾਂ ਪੁਲਿਸਾਂ ਦਾ ਕੰਮ ਵੱਡਾ ਗਾ। ਚੱਲ ਇਹਨੂੰ ਮੈਂ ਦੋ ਪੈਸੇ ਵੀ ਦੇ ਦਿੰਦਾ ਗਾ ਤੇ ਆਪਦਾ ਲੈ ਜਾਣਗੇ, ਉੱਥੇ ਰੱਖ ਵੀ ਲੈਂਦੇ। ਆ ਜਾ ਮਾ, ਟਾਈਮ ਲਾ ਲਾ, ਫਿਰ ਖੇਤ ਵੀ ਜਾਣਾ ਗਾ ਮੈਂ। ਹਾਂ ਪੁੱਤ ਆ ਲੈ ਫੜ, ਗੱਲ ਸੁਣ ਲਈ ਤਾਂ, ਘਰ ਦਾ ਧਿਆਨ ਰੱਖੀ ਮਾੜਾ ਜਿਹਾ, ਜ਼ਿੰਮੇਵਾਰੀ ਹੁਣ ਸਾਰੀ ਤੇਰੇ ਤੇ ਆ। ਮੰਮੀ ਤੁਸੀਂ ਘਰ ਦੀ ਟੈਨਸ਼ਨ ਨਾ ਲਓ, ਤੁਸੀਂ ਚੰਗੀ ਤਰ੍ਹਾਂ ਨਾ ਆਪਣਾ ਆਪਰੇਸ਼ਨ ਕਰਵਾ ਕੇ ਤੇ ਠੀਕ ਹੋ ਕੇ ਜਲਦੀ ਜਲਦੀ ਘਰੇ ਆ ਜਾਓ। ਹਾਂ ਮੈਂ ਆਪੇ ਖੇਤ ਬੰਨੇ ਰੋਟੀ ਪਾਣੀ ਭੇਜ ਦਿਆ ਕਰਾਂ। ਬਸ ਮੈਨੂੰ ਆਹੀ ਫਿਕਰ ਵੱਡੀ ਹੈਗੀ। ਉਹ ਨਹੀਂ ਨਹੀਂ ਕੋਈ ਫਿਕਰ ਦੀ ਲੋੜ ਨਹੀਂ, ਮੈਂ ਹੈਗੀ ਆ, ਘਰ ਆਪੇ ਸਾਂਭ ਲਓ। ਜੇ ਆਪਰੇਸ਼ਨ ਜਾਣਾ ਕਰਾਉਣਾ ਹੁੰਦਾ ਤਾਂ ਤੇਰੇ ਨਾਲ ਸਹਾਰਾ ਬਣਦੀ ਮੈਂ, ਇਕੱਲੀ ਤੇ ਹੋ ਗਿਆ ਹੁਣ ਇਹ ਸਾਰੀ ਜ਼ਿੰਮੇਵਾਰੀ। ਕੋਈ ਨਾ, ਚੱਲ ਚੰਗਾ ਠੀਕ ਹੈ, ਆ ਜਾ ਮਾ, ਆ ਜਾ ਜਾ, ਠੀਕ ਹੈ ਠੀਕ ਹੈ। ਆ ਜਾ ਮਾ ਛੇਤੀ, ਬਸ ਮੈਂ ਲੰਘ ਲਈ। ਹੋਰ ਪੁੱਤ ਮਾੜੇ ਮਾੜੇ ਨਾਲ ਨਾ ਟਾਈਮ ਲੱਗ ਜਾਂਦਾ, ਘਰਾਂ ਚੋਂ ਨਿਕਲਿਆ ਨਹੀਂ ਜਾਂਦਾ ਹੈਗਾ। ਠੀਕ ਆ, ਛੇਤੀ ਮੁੜਿਆ ਮੇਰੇ ਪੁੱਤ। ਓਹੋ ਕਿੱਧਰ ਭੱਗ ਗਏ ਹੋ? ਉਹ ਤਾਂ ਮੰਮੀ ਦਾ ਆਪਰੇਸ਼ਨ ਕਰਵਾਉਣ ਗਏ ਨੇ ਦੇਖ। ਹਾਂ ਮੰਮੀ ਤਾਂ 3-4 ਦਿਨ ਲੱਗਣ ਗਈ ਤੇ ਜੀਵਨ ਵੀ ਖੇਤ ਬੰਨੀ ਹੋਣਾ। ਅੱਜ ਤਾਂ ਫਿਰ ਨਜ਼ਾਰੇ ਲੈਣੇ ਆਪਾਂ। ਬੜਾ ਮੀਂਹ ਨਹੀਂ ਹਟ ਰਿਹਾ, ਪਤਾ ਨਹੀਂ ਕੀ ਆ। ਮੀਂਹ ਤਾਂ ਪਈ ਜਾਓ ਯਾਰ, ਮੀਂਹ ਤਾਂ ਨਜ਼ਾਰਿਆ ਰੋਮਾਂਟਿਕ ਜਿਹਾ ਮੌਸਮ ਹੋਇਆ ਪਿਆ ਅੱਜ ਤੇ। ਲੈ 15-20 ਮਿੰਟ ਹੋ ਗਏ ਗਏ ਨੂੰ, ਇੱਥੇ ਸੁੱਕ ਗਈ ਮੈਂ ਤਾਂ ਬੈਠੀ। ਮੇਰਾ ਮਨ ਕਰਦਾ ਮੈਂ ਘਰੇ ਨਾ ਮੁੜ ਜਾ, ਦੇਖਾਂ ਭਲਾ ਦੀ ਕੀ ਗੱਲ ਆ ਗਈ। ਚੱਲ ਵੀ ਮਨਾ ਜਾਣੇ ਪਊ। ਉਹ ਤੇ ਤੇਰੀ ਗੱਲ ਠੀਕ ਆ, ਰੋਮਾਂਟਿਕ ਮੌਸਮ ਤਾਂ ਹੈਗਾ, ਉਹ ਕੀ ਕਰਾਂ ਖੇਤ ਵਾਲਿਆਂ ਦੀ ਰੋਟੀ ਬਣਾ। ਯਾਰ ਤੂੰ ਰੋਟੀ ਚ 24 ਘੰਟੇ ਰਹਿਣੀ ਆ, ਉਹ ਮੈਨੂੰ ਬੁਲਾਇਆ ਕਦੇ ਵਾਸਤੇ ਯਾਰ? ਯਾਰ ਇੱਕ ਦੂਜੇ ਨੂੰ ਦੇਖ ਲੈਣੀ ਥੋੜਾ ਨਾ, ਮੇਰਾ ਕੰਮ ਛੁਡਾਇਆ ਤੂੰ ਪਤਾ ਨਹੀਂ ਕਿਹੜਾ ਕੰਮ। ਖਾਜੋ ਤੁਸੀਂ, ਮੈਂ ਦੱਸਦਾ ਤੈਨੂੰ, ਖੰਡਾ ਗਿਆ ਛੱਡ ਦੇ ਜੀਵਨ, ਛੱਡ ਦੇ ਮਰ ਜੂਗਾ। ਤੂੰ ਸੱਚ ਕਹਿੰਦੀ ਹੁੰਦੀ ਸੀ ਇਹ
तेरी गल यकीन नहीं किया अखी देख लिया इन्हों थाने च बोल दो जी हरमुंशी साहब हाँ जी हाँ जी बाला जी तो बोल रहा जी मैं हरजीवन बोल रहा जी मैं कत्ल करता दो जने का हाँ जी हाँ नहीं जी हाँ जी हाँ जी गल घोड़ के किया जी मेरा कसूर हाँ जी यही है ओहो वह तो जी भैन भरा के रिश्ते कलंक लाई जाते सीता वह प्रेमी तो प्रेमिका सी जी आशक सी जी वह कट्ठे हुए भूआ का मुंडा बन के आ रहा है जी साढ़े घरे हाँ जी मेरी घर आई भूआ का मुंडा हाँ जी हाँ जी मैं तो तंगो किया जी मूह रिश्ते कलंक लाई जाते सी जे वो मेरी घरवाली मैंने पहला कह दी ना तो कोई गल नहीं मैं विह करवा भी होंगे पर नहीं उन्हें कलंक लाया जी कलंक मैं कोई मर्जी सजा दे जी कोई चक्कर नहीं मैं गुनहगार आई ठीक है जी आ जाओ जी मैं घर बैठा ठीक है जी कोई गल नहीं सजा भुगतनी हुई तो मैं भुगत लूंगा पर इन्होंने कंजर यह सजा जरूर मिलनी चाहती सी जेड़े ये भैन तो भरा के रिश्ते बदनाम करते हैं कलंक लाते हैं लख लंक है जे लोगों जे कुछ करना है तो हाँ दे बाहर करो अगर घरे करो